हाँ जी गुरु प्यारे, वाहिगुरु जी का खालसा, वाहिगुरु जी की फतेह। सिख इतिहास नाल जुड़ियां हुई दिलचस्प, रोचक अते जानकारी भरपूर वीडियो दे लई हुणे सबसक्राइब करो चैनल जिंद बडाली। नोटिफिकेशन वास्ते बैल वाला बटन दबना ना भुलना, ताकि नवीं वीडियो दे नोटिफिकेशन तुहानूं मिलते रहन। जी किदां गुरु प्यारे, ठीक ठाक हो? चढ़दी कला। सो अज जिहड़ी आपां ने गल्लबात करनी है, बड़ी अनोखी जी है ते दिलचस्प भी है ते तुहाडी जानकारी विच वी वाधा होऊगा। सो गल्लबात अपने अज करनी है जट दे जटाऊपुणे की। हाँ जी, सो ये गल कल्ली जट दे नाल संबंध नहीं रखती, ये गल सिख इतिहास नाल भी संबंध रखती है। सो वीडियो नूं सारी नूं ध्यान नाल सुनना ते अगे जरूर इहनूं शेयर करना। चौधरी लंगाह एक इदां दा सिख होया कि जिन्हें अपना सारा कुछ महाराज धन धन श्री गुरु अर्जन देव जी दे अर्पण किया होया सी, पर उहदे कोलों अपना जटाऊपुणा ना छड्डिया गया। जट कोलों कह लईए भी जटाऊपुणा ना छड्ड होया। सो शाही सड़क जो दिल्ली तो लाहौर नूं जांदी है, चौहाल पिंड उहदे उत्ते वसदा सी, तां इस लई सड़क दे आले दुआले दा बहुत सारा इलाका चौधरी लंगाह दा सी। तां अद्धा वो आबाद सी इलाका, तो अद्धा अद्धा जंगल की तरह, मतलब कि बेआबाद सी, बीड़ सी मतलब कि। तो इस बीड़ विच्चों ही एक चक की जमीन उन्हें अलग करके अपनी कुड़ी उमरी नूं दे दित्ती सी, जिथे अजकल उहदी औलाद बहदी है, तो उस पिंड का नाँ लालू घुम्मण है। सो होया कि घोड़ियां दे एक पठान सौदागर ने देखिया कि घोड़ियां दे पालण लई शाही सड़क के किनारे बड़ी हरी भरी जमीन है, बड़ा सोहना इलाका जिथे कि रोही वगदी है, तो घा भी हरा रहिंदा है। पर उन्हों आस नहीं सी कि यह जमीन चौधरी लंगाह उन्हों दऊगा। तो उन्हें की किया, महाराज धन धन श्री गुरु अर्जन देव पातशाह जी दे कोल बेनती की कि मैनू एक बीड़ विच्चों जमीन का टुकड़ा दवाया जाए। तो महाराज ने वचन किए कि कोई गल नहीं, जदों चौधरी लंगाह आऊगा साढ़े कोल तां असी उन्हां कोलों तुहानूं इह जमीन का टुकड़ा दवा देवांगे। तो कुछ दिन मगरों चौधरी लंगाह भी आ गया। तो गुरु साहब ने हुक्म किया कि फलाने पठान सौदागर नूं घोड़े पालन लई बीड़ दा एक टुकड़ा चाहिए, तो उन्हूं दे दिता जाए। तो महाराज नूं उन्हें वचना की उलंघना की, चौधरी लंगाह ने जमीन देनों ना करती। सतगुरु जी ने फिर वचन किया कि कमलिया असी कहने कि जमीन दे, अगों चौधरी लंगाह ने उत्तर दिता कि सतगुरु जी ए तन मन धन सारा कुछ आपदा है, आप दी कोई सेवा है तां फरमाओ जिन्हों मैं कर सकां। तां मैं जानदा, वो चौधरी लंगाह ने इदां भी कहा कि मैं ये भी जानदा महाराज कि आप जी दे बचन खाली नहीं जाणगे, मैं कमला भी जरूर हो जाना, पर जे जमीन की गल कहो तो मैं दाती की नोक जिनी भी जमीन मैं दे नहीं सकता। तो सतगुरु जी ने वचन किया उस समय कि लगा जिस जमीन का तू माण करदा, की पता कि इहदे उत्ते तेरी मड़ी भी बन सकूगी या नहीं। तो ये सतगुरु जी के वचन से जिहड़े बड़ी करोपी भरे सन, पर लंगाह ने फिर भी जमीन देण तो ना करती, तो यह भी सिद्ध करता कि जट अपनी जमीन नहीं छड़ सकता। तो चौधरी लंगाह सी जिहड़ा, उहदा गुरु साहब नाल प्यार भी बहुत सी अंतां दा। तो जदों अकबर दे मगरों जहांगीर दा समां आया तो खुसरो सी जिहड़ा, वह अपने पिता दे उल्ट हो गया, तो पंजाब दे विच आकी हो बैठा। तो गुरु साहब ने खुसरो की मदद की सी। ता उस समय जेड़ा भी खुसरो दा हामी भरदा सी उहनू मार दिता जांदा सी। ता महाराज नूं भी कह दी भी हुक्म हो गया गिरफ्तार करन दा, ते पर एक कारा सी जेड़ा सारा जहांगीर कोलों चंदू ने करवाया सी ए टू जैड। ता सतगुरु जी नूं बागी घोषित कर दिता गया, उदों फड़न दे गिरफ्तार करन दे हुक्म हो गए। ता उस समय गुरु साहब दे नाल जदों महाराज लाहौर गए तो चौधरी लंगाह भी महाराज के नाल सी, पांच सिखां दे विचों। तो चौधरी लंगाह का इस समय सतगुरु जी के नाल जाना
ਉਹਦੀ ਆਪਣੀ ਜਾਨ ਆਪਣੀ ਜਾਇਦਾਦ ਆਪਣੀ ਚੌਧਰਾਇਤ ਅਤੇ ਆਪਣੇ ਸਭ ਨੂੰ ਖਤਰੇ 'ਚ ਪਾਉਣਾ ਸੀ ਮਤਲਬ ਕਿ ਕਿਉਂਕਿ ਖੁਸਰੋ ਦੇ ਹਾਮੀ ਸੀ ਜਿਹੜੇ ਭਰਦੇ ਬੰਦੇ ਉਹ ਸਾਰੇ ਗ੍ਰਿਫਤਾਰ ਕਰਨ ਦਾ ਉਹਨੂੰ ਹੁਕਮ ਹੋ ਗਿਆ ਸੀ ਅਤੇ ਉਹਨੂੰ ਮਾਰਨ ਦਾ ਹੁਕਮ ਹੋ ਗਿਆ ਸੀ ਲੇਕਿਨ ਚੌਧਰੀ ਲੰਗਾ ਗੁਰੂ ਸਾਹਿਬ ਦੇ ਨਾਲ ਗਿਆ ਅਤੇ ਅਜੇ ਪਰ ਕੁਰਬਾਨੀ ਦੀ ਹੋਰ ਵੀ ਪਰਖ ਹੋਣੀ ਸੀ ਜਹਾਂਗੀਰ ਦਾ ਸਮਾਂ ਲੰਘ ਗਿਆ ਤਾਂ ਉਹਦੇ ਮਰਦਿਆਂ ਹੀ ਦੇਸ਼ ਵਿੱਚ ਰਾਜ ਰੌਲਾ ਪੈ ਗਿਆ ਸ਼ਾਹਜਹਾਂ ਉਸ ਵੇਲੇ ਦੱਖਣ ਵੱਲ ਸੀ ਪੰਜਾਬ ਦੇ ਹਾਕਮ ਕਈ ਕਾਰਨਾਂ ਕਰਕੇ ਕਹਿ ਲਈਏ ਵੀ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਲੱਗਦੇ ਸਨ ਸੋ ਬਦਲੇ ਦਾ ਉਹਨਾਂ ਲਈ ਇਹ ਸੋਹਣਾ ਟਾਈਮ ਸੀ ਤਾਂ ਇਸ ਲਈ ਅੰਮ੍ਰਿਤਸਰ ਉੱਤੇ ਸ਼ਾਹੀ ਫੌਜਾਂ ਚੜ੍ਹਾਈਆਂ ਤਿੰਨ ਦਿਨ ਲੜਾਈ ਹੋਈ ਭਾਵੇਂ ਸ਼ਾਹੀ ਫੌਜਾਂ ਨੂੰ ਹਾਰ ਹੋਈ ਪਰ ਲਾਚਾਰ ਹੋ ਕੇ ਕਹਿ ਲਈਏ ਵੀ ਗੁਰੂ ਸਾਹਿਬ ਜੀ ਨੂੰ ਅੰਮ੍ਰਿਤਸਰ ਛੱਡਣਾ ਪਿਆ ਜੋ ਕਿ ਸ਼ਾਹੀ ਸੈਨਾ ਹੱਥੋਂ ਲੁੱਟਿਆ ਅਤੇ ਉਜਾੜਿਆ ਗਿਆ ਉਸ ਸਮੇਂ ਤਾਂ ਮਹਾਰਾਜ ਦੀ ਸਪੁੱਤਰੀ ਬੀਬੀ ਬੀਰੋ ਜੀ ਦਾ ਆਨੰਦ ਕਾਰਜ ਦਾ ਦਿਨ ਵੀ ਮਿੱਥਿਆ ਹੋਇਆ ਸੀ ਹੋਰ ਸਭ ਤਿਆਰੀਆਂ ਕੀਤੀਆਂ ਗਈਆਂ ਸਨ ਕਿ ਸ਼ਾਹੀ ਫੌਜ ਸੀ ਜਿਹੜੀ ਇਹ ਵੀ ਚੜ੍ਹਿਆਈ ਲੜਾਈ ਦਾ ਤੀਜਾ ਦਿਨ ਸੀ ਸ਼ਾਮ ਨੂੰ ਜਨੇਤ ਨੇ ਸ਼੍ਰੀ ਅੰਮ੍ਰਿਤਸਰ ਪੁੱਜਣਾ ਸੀ ਜਨ ਨੇ ਅਤੇ ਸਾਰੇ ਪਰਿਵਾਰ ਨੂੰ ਫਿਕਰ ਸੀ ਕਿ ਕੀ ਦਾ ਕੀ ਹੋ ਗਿਆ ਅਤੇ ਕੀ ਬਣੂਗਾ ਹੁਣ ਸਤਿਗੁਰੂ ਜੀ ਨੇ ਕਹਿ ਲਈ ਵੀ ਆਪਣੀ ਨਜ਼ਰ ਦੌੜਾਈ ਤਾਂ ਇਹ ਵੀ ਇੱਥੇ ਯਾਦ ਰੱਖਣ ਵਾਲੀ ਗੱਲ ਇਹ ਹੈ ਕਿ ਹਕੂਮਤ ਦੀ ਨਜ਼ਰ ਦੇ ਵਿੱਚ ਸਤਿਗੁਰੂ ਜੀ ਬਾਗੀ ਸਨ ਅਤੇ ਜੋ ਵੀ ਆਪ ਜੀ ਦਾ ਹਮਾਇਤੀ ਸੀ ਉਹਨੂੰ ਵੀ ਰਾਜਧਰੋਹੀ ਮੰਨਿਆ ਜਾਂਦਾ ਸੀ ਐਸੇ ਰਾਜ ਰੌਲੇ ਦੇ ਸਮੇਂ ਬੜੇ ਸਰਦੇ ਪੁੱਜਦੇ ਆਦਮੀ ਕਹਿ ਲਈਏ ਵੀ ਉਦੋਂ ਅੱਡ ਹੀ ਰਹੇ ਦੂਰ ਹੀ ਰਹੇ ਕਿਉਂਕਿ ਉਹਨਾਂ ਨੂੰ ਡਰ ਹੁੰਦਾ ਸੀ ਕਿ ਸਾਡੀਆਂ ਜਾਇਦਾਦਾਂ ਸੀ ਜਿਹੜੀਆਂ ਇਹ ਕੁਰਕ ਹੋ ਜਾਣੀਆਂ ਅਤੇ ਸਾਨੂੰ ਕਹਿ ਲਈਏ ਵੀ ਮਾਰਿਆ ਜਾਊਗਾ ਤਾਂ ਪਰ ਸਤਿਗੁਰੂ ਜੀ ਨੂੰ ਇਸ ਵੇਲੇ ਲੋੜ ਸੀ ਕਿਸੇ ਤਕੜੇ ਆਦਮੀ ਦੀ ਜੋ ਆਪ ਦੇ ਪਰਿਵਾਰ ਨੂੰ ਸਾਂਭ ਸਕੇ ਅਤੇ ਵਿਰਾਸਤ ਨੂੰ ਸੰਭਾਲੇ ਅਤੇ ਆਨੰਦ ਕਾਰਜ ਬੀਬੀ ਬੀਰੋ ਦਾ ਸਿਰੇ ਚੜ੍ਹੇ ਤਾਂ ਮਹਾਰਾਜ ਨੇ ਚੌਤਰਫੀ ਨਜ਼ਰ ਦੌੜਾਈ ਬੜੇ ਤਕੜੇ ਤਕੜੇ ਆਦਮੀ ਸਿੱਖ ਸਨ ਪਰ ਇਸ ਕਰੜੇ ਵੇਲੇ ਪੁੱਜਣ ਵਾਲਾ ਕੋਈ ਨਜ਼ਰ ਨਹੀਂ ਸੀ ਆਉਂਦਾ ਅੰਤ ਨੂੰ ਮਹਾਰਾਜ ਜੀ ਦੀ ਨਜ਼ਰ ਚੌਧਰੀ ਲੰਗਾਹ ਉੱਤੇ ਆ ਕੇ ਟਿਕੀ ਤਾਂ ਆਪ ਨੂੰ ਨਿਸ਼ਚਾ ਸੀ ਕਿ ਚੌਧਰੀ ਲੰਗਾਹ ਸਾਥੇ ਕਹਿ ਲਈਏ ਵੀ ਸਾਡੇ ਨਾਲ ਸਾਡਾ ਸਾਥ ਦਊਗਾ ਤਾਂ ਇਤਵਾਰੀ ਆਦਮੀਆਂ ਨੂੰ ਹੁਕਮ ਦਿੱਤਾ ਗਿਆ ਕਿ ਮਹਿਲਾਂ ਨੂੰ ਅਤੇ ਪਰਿਵਾਰ ਨੂੰ ਰੱਥਾਂ 'ਚ ਬਿਠਾ ਕੇ ਚੌਧਰੀ ਲੰਗਾਹ ਦੇ ਕੋਲ ਚਵਾਲ ਭੇਜ ਦਿੱਤੇ ਜਾਣ ਅਤੇ ਜਨ ਵੱਲ ਆਦਮੀ ਘੱਲ ਦਿੱਤਾ ਕਿ ਸ਼੍ਰੀ ਅੰਮ੍ਰਿਤਸਰ ਦੀ ਥਾਂ ਚਵਾਲ ਪੁੱਜੇ ਤਾਂ ਆਪ ਸ਼ਾਹੀ ਸੈਨਾ ਨਾਲ ਲੜਦੇ ਰਹੇ ਮਹਾਰਾਜ ਜਦੋਂ ਸੂਰਜ ਡੁੱਬ ਗਿਆ ਤਾਂ ਆਪ ਲੜਾਈ ਛੱਡ ਕੇ ਚਵਾਲ ਨੂੰ ਚਲੇ ਗਏ ਅਤੇ ਸ਼ਹਿਰ ਨੂੰ ਸ਼ਾਹੀ ਸੈਨਾ ਨੇ ਉਦੋਂ ਲੁੱਟਿਆ ਬਹੁਤ ਕੋਈ ਸਵਾ ਪਹਿਰ ਰਾਤ ਗਈ ਹੋਊਗੀ ਕਿ ਮਹਾਰਾਜ ਜੀ ਚਵਾਲ ਪਹੁੰਚੇ ਅੰਮ੍ਰਿਤ ਵੇਲੇ ਬੀਬੀ ਬੀਰੋ ਦਾ ਆਨੰਦ ਕਾਰਜ ਕੀਤਾ ਰਿਹਾ ਸੂਰਜ ਚੜ੍ਹਦਿਆਂ ਹੀ ਜੰਨ ਤੋੜ ਦਿੱਤੀ ਗਈ ਅਤੇ ਆਪ ਸਣੇ ਪਰਿਵਾਰ ਡਰੋਲੀ ਨੂੰ ਚਲੇ ਗਏ ਸਿੱਖ ਇਤਿਹਾਸ ਦਾ ਇਹ ਪਹਿਲਾ ਆਨੰਦ ਕਾਰਜ ਹੈ ਜੋ ਗੁਰਮਰਿਆਦਾ ਅਨੁਸਾਰ ਹੋਇਆ ਅੱਜ ਤੱਕ ਉਸ ਸ਼ੁਭ ਦਿਨ ਚੌਵਾਂ ਚਾਰ ਲਾਵਾਂ ਦਾ ਪਾਠ ਕਰਕੇ ਚਵਾਲ ਦੇ ਵਿੱਚ ਇਸ ਕਾਰਜ ਦੀ ਯਾਦਗਾਰ ਵੀ ਮਨਾਈ ਜਾਂਦੀ ਹੈ ਸੋ ਇਹ ਆਨੰਦ ਕਾਰਜ ਚੌਧਰੀ ਲੰਗਾਹ ਨੇ ਆਪਣੇ ਮਹਿਲਾਂ 'ਚ ਕਰਵਾਇਆ ਉਦੋਂ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਹੈ ਅਤੇ ਉਹਦੇ ਨਾਲ ਹੀ ਚੌਧਰੀ ਲੰਗਾਹ ਦੇ ਢਹਿ ਢੇਰੀ ਮਕਾਨਾਂ ਦੇ ਨਿਸ਼ਾਨ ਵੀ ਨੇ ਜਿੱਥੇ ਕਦੇ ਮਾਝੇ ਦੇ ਸ਼ੇਰ ਵਸਦੇ ਅਤੇ 300,000 ਦੇ ਇਲਾਕੇ ਉੱਤੇ ਹਕੂਮਤ ਕਰਿਆ ਕਰਦੇ ਸਨ ਸਤਿਗੁਰੂ ਜੀ ਤਾਂ ਸ਼ਾਹੀ ਸੈਨਾ ਦੀ ਪਹੁੰਚ ਤੋਂ ਦੂਰ ਉੱਪਰ ਚੱਕੇ ਸਨ ਪਰ ਬੁੱਢੇ ਚੌਧਰੀ ਲੰਗਾਹ ਦਾ ਅਤੇ ਚਵਾਲ ਦਾ ਕੀ ਹਾਲ ਹੋਇਆ ਇਸ ਬਾਬਤ ਆਪਾਂ ਨੂੰ ਕੁਝ ਨਹੀਂ ਉੱਥੇ ਮਿਲਦਾ ਜਾਣਕਾਰੀ ਜੋ ਕੁਝ ਵੀ ਹੋਵੇ ਉਸ ਵਿੱਚ ਕੁਝ ਸੰਦੇਹ ਨਹੀਂ ਕਿ ਚੌਧਰੀ ਲੰਗਾਹ ਨੇ ਸਿੱਖੀ ਸਿਦਕ ਦਾ ਇੱਕ ਨਮੂਨਾ ਕਾਇਮ ਕੀਤਾ ਉਦੋਂ ਮਹਾਰਾਜ ਦਾ ਸਾਥ ਦੇ ਕੇ ਤਾਂ ਇਹ ਤੋਂ ਬਾਅਦ ਚੌਧਰੀ ਲੰਗਾਹ ਛੇਤੀ ਹੀ ਕਹਿ ਲਈਏ ਵੀ ਗੁਜ਼ਰ ਗਿਆ ਸੀ ਚੌਧਰੀ ਲੰਗਾਹ ਦੇ ਹੁਣ ਆਖਰੀ ਦਿਨਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਜਦੋਂ ਚੌਧਰੀ ਦਾ ਅੰਤ ਸਮਾਂ ਨੇੜੇ ਆਇਆ ਤਾਂ ਮਹਾਰਾਜ ਦੇ ਬਚਨ ਵੀ ਪੂਰੇ ਹੋਏ ਅਤੇ ਚੌਧਰੀ ਲੰਗਾਹ ਕਮਲਾ ਹੋ ਗਿਆ ਅਤੇ ਚੰਭਾਲੋਂ ਸਿੱਧੇ ਢਿੱਲਵੀਂ ਇਹ ਅੱਪੜਿਆ ਜੋ ਕਿ ਬਿਆਸ ਦੇ ਖੱਬੇ ਕੰਢੇ ਅੱਜ ਕੱਲ੍ਹ ਰੇਲ ਦਾ ਸਟੇਸ਼ਨ ਹੈ ਕਮਲਾ ਹੋ ਕੇ ਢਿੱਲਵਾਂ ਜਾ ਕੇ ਇਹਨਾਂ ਦੀ ਕਹਿ ਲਈਏ ਵੀ ਮੌਤ ਹੋ ਗਈ ਸਮਾਂ ਆ ਗਿਆ ਇਹਦਾ ਅੰਤਮ ਤਾਂ ਮੁਗਲਾਂ ਦੇ ਸਮੇਂ ਇਹ ਰਿਵਾਜ਼ ਸੀ ਕਿ ਜਿਹਦੇ ਪਿੰਡ ਦੀ ਯੂਹ ਦੇ ਵਿੱਚ ਕਿਸੇ ਦੀ ਮੜੀ ਬਣੇ
ਤਾਂ ਉਹਦੀ ਔਲਾਦ ਉਸ ਪਿੰਡ 'ਚੋਂ ਹਿੱਸਾ ਲੈ ਸਕਦੀ ਸੀ। ਤਾਂ ਢਿੱਲਵਾਂ ਵਾਲਿਆਂ ਨੂੰ ਫਿਕਰ ਪਿਆ ਕਿ ਜੇਕਰ ਚੌਧਰੀ ਲੰਗਾਹ ਨੂੰ ਆਪਣੀ ਜੂਹ ਦੇ ਵਿੱਚ ਫੂਕਿਆ ਤਾਂ ਚੌਧਰੀ ਲੰਗਾਹ ਦੀ ਔਲਾਦ ਸਾਡੇ ਪਿੰਡ ਹਿੱਸਾ ਲਓ। ਸੋ ਉਹਨਾਂ ਨੇ ਸਲਾਹ ਕਰਕੇ ਉਹਦੀ ਲੋਥ ਨੂੰ ਦਰਿਆਓਂ ਪਾਰ ਬੇਲੇ 'ਚ ਦੂਜੇ ਪਿੰਡ ਦੀ ਜੂਹ 'ਚ ਸੁੱਟਤਾ। ਹੁਣ ਜਦ ਦੂਜੇ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੂੰ ਵੀ ਇਹੋ ਡਰ ਲੱਗਿਆ, ਤਾਂ ਉਹਨਾਂ ਨੇ ਲੋਥ ਨੂੰ ਚੁੱਕ ਕੇ ਢਿੱਲਵਾਂ ਦੀ ਜੂਹ ਦੇ ਵਿੱਚ ਸੁੱਟਤਾ। ਸੋ ਪਤਾ ਨਹੀਂ ਕਿੰਨੀ ਕੁ ਵਾਰ ਉਹਦੀ ਲੋਥ ਇੱਧਰ ਉੱਧਰ ਸੁੱਟੀ ਗਈ। ਅੰਤ ਨੂੰ ਦੋਹਾਂ ਪਿੰਡਾਂ ਦੇ ਮੁਖੀਆਂ ਨੇ ਬੈਠ ਕੇ ਸਲਾਹ ਕੀਤੀ ਕਿ ਚੁਬਾਲੀਏ ਜਰਵਾਣੇ ਹੈ, ਉਹਨਾਂ ਨੂੰ ਜੇ ਪਤਾ ਲੱਗ ਗਿਆ ਕਿ ਸਾਡੇ ਚੌਧਰੀ ਦੀ ਲੋਥ ਦੀ ਐਸੀ ਨਰਾਦਰੀ ਕੀਤੀ ਗਈ ਤਾਂ ਉਹ ਸਣੇ ਬਾਲ ਬੱਚੇ ਸਾਨੂੰ ਪੀੜ ਦੇਣਗੇ। ਚੰਗੀ ਗੱਲ ਇਹੀ ਹੈ ਕਿ ਇਹ ਲੋਥ ਦਾ ਸੰਸਕਾਰ ਕੀਤਾ ਜਾਵੇ। ਸੋ ਸਲਾਹ ਕਰਕੇ ਦਰਿਆ ਦੇ ਵਿਚਾਲੇ ਜੋ ਬਰੇਤੀ ਸੀ ਉੱਥੇ ਚੌਧਰੀ ਲੰਗਾਹ ਦਾ ਸੰਸਕਾਰ ਹੋਇਆ। ਉਹ ਥਾਂ ਕਿਸੇ ਪਿੰਡ ਦੀ ਨਹੀਂ ਸੀ, ਦਰਿਆ ਦਾ ਕਹਿੰਦੇ ਉਦੋਂ ਚੜਾਓ ਆਇਆ, ਸਾਰਾ ਕੁਝ ਰੋੜ ਕੇ ਲੈ ਗਿਆ। ਇਸ ਤਰ੍ਹਾਂ ਸਤਿਗੁਰੂ ਜੀ ਦੇ ਬਚਨ ਪੂਰੇ ਹੋਏ ਕਿ ਚੌਧਰੀ ਲੰਗਾਹ ਕਮਲਾ ਵੀ ਹੋਇਆ ਅਤੇ ਉਹਦੀ ਜਿਸ ਜ਼ਮੀਨ ਦੇ ਉੱਤੇ ਉਹਨੂੰ ਇੰਨਾ ਮਾਣ ਸੀ ਉਹਦੇ ਵਿੱਚੋਂ ਰੱਤਾ ਭਰ ਵੀ ਦਾਤੀ ਦੀ ਨੋਕ ਜਿੰਨੀ ਵੀ ਜਗ੍ਹਾ ਉਹਦੇ ਸੰਸਕਾਰ ਲਈ ਨਹੀਂ ਜੁੜੀ ਉਹਨੂੰ ਦੇਖ ਲਓ। ਸੋ ਇੱਦਾਂ ਦੀ ਸੀ ਇਹ ਵਾਰਤਾਲਾਪ। ਚੌਧਰੀ ਲੰਗਾਹ ਇੱਕ ਇੱਦਾਂ ਦਾ ਸਿੱਖ ਹੋਇਆ ਜਿਹਦੇ ਕੋਲੋਂ ਆਪਣਾ ਜਟਾਊਪਣਾ ਵੀ ਨਹੀਂ ਛੱਡ ਹੋਇਆ, ਜ਼ਮੀਨ ਵੀ ਨਹੀਂ ਛੱਡੀ, ਸਤਿਗੁਰੂ ਦੇ ਬਚਨ ਵੀ ਬਚਨਾਂ ਦੀ ਉਲੰਘਣਾ ਕੀਤੀ, ਸਤਿਗੁਰੂ ਦੇ ਬਚਨ ਫਿਰ ਜੋ ਹੋਏ ਉਹ ਵੀ ਪੂਰੇ ਹੋਏ ਅਤੇ ਅੰਤ ਨੂੰ ਉਹਨੂੰ ਆਪਣੀ ਜ਼ਮੀਨ ਵਿੱਚੋਂ ਸੰਸਕਾਰ ਲਈ ਵੀ ਜਗ੍ਹਾ ਨਹੀਂ ਮਿਲੀ। ਸੋ ਇਹ ਸੀ ਅੱਜ ਦੀ ਵੀਡੀਓ। ਸੋ ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਨਾਲ। ਉਦੋਂ ਤੱਕ ਦਿਓ ਆ ਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।